ਦੋਸਤੋ ਮਾਧੋਪੁਰ ਜੈਕਟਰ ਲਾਗੋਂ ਫਿਰ ਨਹਿਰ ਟੁੱਟ ਚੁੱਕੀ ਹੈ। ਦੇਖ ਸਕਦੇ ਹੋ ਹੁਣੇ ਦੁਪਹਿਰ ਵੇਲੇ ਪਾਣੀ ਛੱਡਿਆ ਗਿਆ ਸੀ ਤੇ ਦੇਖ ਸਕਦੇ ਹੋ ਇੱਥੇ ਨਹਿਰ ਲੀਕ ਵੀ ਹੋ ਚੁੱਕੀ ਹੈ। ਤੇ ਦੇਖ ਸਕਦੇ ਹੋ ਨਹਿਰ ਲਾਗੋਂ ਬਿਲਕੁਲ ਸਾਵਧਾਨੀ ਨਾਲ ਨਿਕਲੋ। ਜਿਹੜੇ ਤੁਸੀਂ ਇਹ ਰੋਡ ਜੇ ਯੂਜ਼ ਕਰ ਰਹੇ ਹੋ ਜੈਕਟਰ ਵਾਲਾ ਮਾਧੋਪੁਰ ਵਾਇਆ ਪੰਜਵੜੀ, ਇੱਥੋਂ ਪੂਰੀ ਸਾਵਧਾਨੀ ਨਾਲ ਨਿਕਲੋ। ਕਿਸੇ ਵੇਲੇ ਪਾਣੀ ਛੱਡ ਸਕਦੇ ਆ ਹੋਰ ਤੇ ਕਿਸੇ ਵੇਲੇ ਕਿਤੋਂ ਵੀ ਟੁੱਟ ਸਕਦੀ ਆ। ਤੇ ਇਹ ਦੂਸਰੀ ਵਾਰ ਹੋਇਆ ਵਾ ਕਿ ਨਹਿਰ ਫਿਰ ਟੁੱਟ ਚੁੱਕੀ ਆ। ਪਹਿਲੀ ਵਾਰ ਤੇ ਜਦੋਂ ਇੱਥੋਂ ਨਹਿਰ ਤੋੜੀ ਗਈ ਸੀ ਇੱਕ ਵਾਰ ਉਹ ਹੋ ਗਿਆ, ਦੂਸਰੀ ਵਾਰ ਇਹ ਨਹਿਰ ਤੋਂ ਪਾਣੀ ਫਿਰ ਛੱਡਿਆ ਗਿਆ ਸੀ ਕੰਪਲੀਟ ਹੋਣ ਤੋਂ ਬਾਅਦ, ਤੇ ਨਹਿਰ ਬਹਿ ਗਈ ਸੀ। ਤੇ ਹੁਣ ਇਹ ਤੀਸਰੀ ਵਾਰ ਪਾਣੀ ਛੱਡਿਆ ਤੇ ਤੁਸੀਂ ਦੇਖ ਸਕਦੇ ਹੋ ਨਹਿਰ ਪੂਰੀ ਲੀਕ ਹੋ ਗਈ ਹੈ। ਤੇ ਪਾਣੀ ਕਿੱਧਰ ਨੂੰ ਜਾ ਰਿਹਾ, ਪਾਣੀ ਉੱਧਰ ਨੂੰ